हेलो एवरीवन, वेलकम बैक टू बालाजी एजुकेशन पॉइंट। सो ਅੱਜ PSSB बोर्ड ਦੇ ਇਸ਼ਤਿਹਾਰ ਨੰਬਰ 18 2021 ਉੱਪਰ ਅਪਡੇਟ ਸਾਂਝੀ ਕਰ ਰਹੀ ਹਾਂ, ਜਿਸ ਦੇ ਵਿੱਚ ਬੋਰਡ ਦੁਆਰਾ ਇਹਨਾਂ ਵੈਕੈਂਸੀਆਂ ਦੇ ਲਈ ਜਿਹੜਾ ਟਾਈਪਿੰਗ ਟੈਸਟ ਹੈਗਾ ਉਹ ਕੰਡਕਟ ਕਰਵਾਇਆ ਜਾਏਗਾ 3 ਮਾਰਚ ਨੂੰ। ਸੋ ਅੱਜ ਦੀ ਨਵੀਂ ਅਪਡੇਟ ਦੇ ਵਿੱਚ ਬੋਰਡ ਨੇ ਇਸ ਟਾਈਪਿੰਗ ਟੈਸਟ ਦੇ ਲਈ ਜਿਹੜੇ ਐਡਮਿਟ ਕਾਰਡਸ ਨੇ ਉਹ ਆਊਟ ਕਰ ਦਿੱਤੇ ਨੇ, ਜਿਸ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ ਬਾਕਸ ਵਿੱਚ ਸ਼ੇਅਰ ਕਰ ਦਵਾਂਗੀ। ਤੁਸੀਂ ਉਸ ਲਿੰਕ ਤੇ ਵਿਜ਼ਿਟ ਕਰਕੇ ਆਪਣੇ ਐਡਮਿਟ ਕਾਰਡਸ ਨੇ ਜਿਹੜੇ ਡਾਊਨਲੋਡ ਕਰ ਸਕਦੇ ਹੋ। ਨਾਲ ਬੋਰਡ ਨੇ ਇਸ ਟਾਈਪਿੰਗ ਟੈਸਟ ਦੇ ਲਈ ਜਿਹੜੇ ਐਲੀਜੀਬਲ ਕੈਂਡੀਡੇਟਸ ਨੇ ਉਹਨਾਂ ਦੀ ਲਿਸਟ ਵੀ ਸ਼ੇਅਰ ਕੀਤੀ ਆ, ਜੋ ਕਿ ਮੈਂ ਤੁਹਾਡੇ ਨਾਲ ਦੀ ਸਕਰੀਨ ਤੇ ਸ਼ੇਅਰ ਕਰ ਦਵਾਂਗੀ। ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ। ਐਂਡ ਇਸ ਤਰੀਕੇ ਦੀਆਂ ਨਵੀਆਂ ਅਪਡੇਟਸ ਲਈ ਤੁਸੀਂ ਬਾਲਾਜੀ ਐਜੂਕੇਸ਼ਨ ਪੁਆਇੰਟ ਦੇ ਅਫੀਸ਼ੀਅਲ YouTube ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ, ਅੱਗੇ ਆਪਣੇ ਦੋਸਤਾਂ ਨੂੰ ਵੀ ਸ਼ੇਅਰ ਕਰੋ। ਧੰਨਵਾਦ।